ਮਨੋਵਿਗਿਆਨੀ ਅਕਸਰ ਜਾਦੂਗਰਾਂ ਨੂੰ ਸਟੱਡੀ ਕਰਦੇ ਨੇ। ਇਹ ਗੱਲ ਥੋੜ੍ਹੀ ਅਜੀਬ ਲੱਗ ਸਕਦੀ ਹੈ, ਪਰ ਕੀ ਤੁਸੀਂ ਕਦੇ ਸੋਚਿਆ ਕਿ ਉਹਨਾਂ ਨੂੰ ਜਾਦੂਗਰਾਂ ਦੇ ਚਾਲਾਂ ਵਿੱਚ ਇੰਨੀ ਦਿਲਚਸਪੀ ਕਿਉਂ ਹੁੰਦੀ ਹੈ? ਇਹ ਮਨੋਰੰਜਨ ਲਈ ਨਹੀਂ ਹੁੰਦਾ ਤੇ ਨਾ ਹੀ ਉਹਨਾਂ ਨੂੰ ਜਾਦੂ ਸਿੱਖਣ ਦੀ ਲੋੜ ਹੁੰਦੀ ਹੈ। ਉਹਨਾਂ ਦੀ ਦਿਲਚਸਪੀ ਇੱਕ ਹੋਰ ਗੱਲ ਵਿੱਚ ਹੁੰਦੀ ਹੈ, ਉਹ ਗੱਲ ਜਿੱਥੇ ਅਸੀਂ ਅਕਸਰ ਧਿਆਨ ਹੀ ਨਹੀਂ ਦਿੰਦੇ। ਜਾਦੂਗਰਾਂ ਵੱਲ ਆਪਾਂ ਥੋੜ੍ਹੀ ਦੇਰ ਵਿੱਚ ਆਵਾਂਗੇ, ਪਹਿਲਾਂ ਧਿਆਨ ਨੂੰ ਥੋੜ੍ਹਾ ਸਮਝਦੇ ਹਾਂ। ਰਸ਼ ਟਾਕ ਦੀ ਸਾਇੰਸ ਆਫ ਮਾਈਂਡ ਦੇ ਸਰੋਤਿਆਂ ਨੂੰ ਮੇਰੇ ਰਿਸ਼ਪਾਲ ਸੋਤਾ ਵੱਲੋਂ ਜੀ ਆਇਆਂ ਨੂੰ। ਇਸ ਤੋਂ ਪਹਿਲਾਂ ਕਿ ਆਪਾਂ ਸ਼ੁਰੂ ਕਰੀਏ, ਇੱਕ ਨਿੱਕਾ ਜਿਹਾ ਕੰਮ ਕਰੋ, ਬਿਲਕੁਲ ਸੌਖਾ। ਆਪਣੇ ਆਲੇ ਦੁਆਲੇ ਵੇਖੋ ਅਤੇ 3 ਚੀਜ਼ਾਂ ਉੱਤੇ ਧਿਆਨ ਦਿਓ ਜਿਹੜੀਆਂ ਤੁਹਾਡੀ ਨਜ਼ਰ ਵਿੱਚ ਆਈਆਂ। ਸਿਰਫ 3। ਹੁਣ ਆਪਣੇ ਆਪ ਤੋਂ ਪੁੱਛੋ, ਤੁਸੀਂ ਕਿੰਨੀਆਂ ਚੀਜ਼ਾਂ ਨਹੀਂ ਵੇਖੀਆਂ? ਗੱਲ ਉਹਨਾਂ ਚੀਜ਼ਾਂ ਦੀ ਨਹੀਂ ਜੋ ਨਜ਼ਰੋਂ ਲੁਕੀਆਂ ਹੋਈਆਂ ਸਨ, ਸਗੋਂ ਉਹਨਾਂ ਦੀ ਹੈ ਜੋ ਸਾਹਮਣੇ ਹੀ ਮੌਜੂਦ ਸਨ ਪਰ ਤੁਹਾਡੇ ਧਿਆਨ ਵਿੱਚ ਆਈਆਂ ਹੀ ਨਹੀਂ। ਆਓ ਵੇਖੀਏ ਕਿ ਅਸਲ ਜ਼ਿੰਦਗੀ ਵਿੱਚ ਇਹ ਗੱਲ ਕਿਵੇਂ ਕੰਮ ਕਰਦੀ ਹੈ। ਇੱਕ ਦਿਨ ਮੈਂ ਇੱਕ ਦੋਸਤ ਦੇ ਘਰ ਗਿਆ। ਅਸੀਂ ਨਾਸ਼ਤਾ ਕਰਨ ਬੈਠੇ ਤਾਂ ਉਹਦੀ ਪਤਨੀ ਬੋਲੀ, ਸਤਿੰਦਰ, ਆ ਫ੍ਰਿਜ ਚੋਂ ਬਟਰ ਕੱਢ ਲੈ। ਸਤਿੰਦਰ ਰਸੋਈ ਵਿੱਚ ਗਿਆ, ਫ੍ਰਿਜ ਖੋਲ੍ਹਿਆ, ਅੰਦਰ ਤੱਕਿਆ ਤੇ ਕਹਿੰਦਾ, ਬਟਰ ਕਿੱਥੇ ਹੈ ਇੱਥੇ? ਉਹਦੀ ਪਤਨੀ ਆਈ, ਇੱਕ ਕਦਮ ਅੱਗੇ ਵਧੀ ਤੇ ਫ੍ਰਿਜ ਵਿੱਚੋਂ ਬਟਰ ਚੁੱਕ ਲਿਆ। ਉਹੀ ਬਟਰ ਜੋ ਸਤਿੰਦਰ ਦੀਆਂ ਅੱਖਾਂ ਸਾਹਮਣੇ ਪਿਆ ਸੀ। ਸਤਿੰਦਰ ਲਾਪਰਵਾਹ ਨਹੀਂ ਸੀ। ਮਸਲਾ ਇਹ ਨਹੀਂ ਸੀ ਕਿ ਉਹਨੇ ਨਹੀਂ ਵੇਖਿਆ, ਮਸਲਾ ਇਹ ਸੀ ਕਿ ਉਹ ਉਸ ਤਰ੍ਹਾਂ ਦੇ ਬਟਰ ਨੂੰ ਲੱਭ ਰਿਹਾ ਸੀ ਜਿਸ ਦੀ ਉਸਨੂੰ ਆਦਤ ਸੀ। ਇਹ ਵੱਖਰੇ ਬ੍ਰਾਂਡ ਦਾ ਸੀ, ਵੱਖਰੇ ਰੰਗ ਦੇ, ਵੱਖਰੇ ਪੈਕੇਜ ਵਿੱਚ। ਉਹਦੀਆਂ ਅੱਖਾਂ ਆਪਣੇ ਜਾਣੇ ਪਛਾਣੇ ਰੰਗ ਅਤੇ ਜਾਣੇ ਪਛਾਣੀ ਸ਼ਕਲ ਵਾਲੇ ਪੈਕਟ ਨੂੰ ਲੱਭ ਰਹੀਆਂ ਸਨ। ਜਿਸ ਦੀ ਉਹਨੂੰ ਉਮੀਦ ਸੀ ਉਹ ਉੱਥੇ ਨਹੀਂ ਸੀ। ਜੋ ਉੱਥੇ ਮੌਜੂਦ ਸੀ ਉਹਨੂੰ ਉਹਨੇ ਵੇਖ ਕੇ ਵੀ ਅਣਗੌਲਿਆਂ ਕਰ ਦਿੱਤਾ। ਜਦੋਂ ਜੋ ਹੈ ਸਾਡੀ ਉਮੀਦ ਨਾਲ ਮੇਲ ਨਹੀਂ ਖਾਂਦਾ, ਦਿਮਾਗ ਇਹਨੂੰ ਗਲਤੀ ਨਹੀਂ ਮੰਨਦਾ। ਗਲਤ ਮੰਨਣ ਦੀ ਥਾਂ ਉਹ ਚੀਜ਼ ਨੂੰ ਨਜ਼ਰੋਂ ਹੀ ਮਿਟਾ ਦਿੰਦਾ। ਸੋ ਸਤਿੰਦਰ ਨੇ ਬਟਰ ਨੂੰ ਆਪਣੀ ਨਜ਼ਰ ਵਿੱਚੋਂ ਪੂਰੀ ਤਰ੍ਹਾਂ ਗਾਇਬ ਕਰ ਦਿੱਤਾ। ਸਾਡਾ ਧਿਆਨ ਸਾਹਮਣੇ ਦੀ ਪੂਰੀ ਦੁਨੀਆ ਨੂੰ ਨਹੀਂ ਦਿਖਾਉਂਦਾ, ਉਹ ਸਿਰਫ ਉਸ ਦਾ ਇੱਕ ਬਹੁਤ ਨਿੱਕਾ ਜਿਹਾ ਹਿੱਸਾ ਚੁਣ ਲੈਂਦਾ ਅਤੇ ਬਾਕੀ ਸਭ ਨੂੰ ਓਹਲੇ ਕਰ ਦਿੰਦਾ। ਅਤੇ ਜੋ ਗੱਲ ਪਰੇਸ਼ਾਨ ਕਰਦੀ ਹੈ ਉਹ ਇਹ ਹੈ, ਜਿੰਨੇ ਉੱਤੇ ਅਸੀਂ ਧਿਆਨ ਦਿੰਦੇ ਹਾਂ ਉਹਨਾਂ ਹੀ ਸਾਨੂੰ ਪੂਰਾ ਲੱਗਣ ਲੱਗ ਜਾਂਦਾ ਹੈ, ਭਾਵੇਂ ਇਸ ਵਿੱਚ ਉਹ ਪੂਰਾ ਨਹੀਂ ਹੁੰਦਾ। ਤੇ ਜਿਸ ਉੱਤੇ ਅਸੀਂ ਧਿਆਨ ਨਹੀਂ ਦਿੰਦੇ, ਅਸੀਂ ਉਹਦੀ ਹੋਂਦ ਨੂੰ ਵੀ ਮਹਿਸੂਸ ਨਹੀਂ ਕਰਦੇ। ਉਹ ਇੰਝ ਲੱਗਦਾ ਜਿਵੇਂ ਉੱਥੇ ਕਦੀ ਹੈ ਹੀ ਨਹੀਂ ਸੀ। ਧਿਆਨ ਅਸਲ ਵਿੱਚ ਹੁੰਦਾ ਕੀ ਹੈ? ਅਸੀਂ ਅਕਸਰ ਸੋਚਦੇ ਹਾਂ ਕਿ ਧਿਆਨ ਲਾਉਣ ਦਾ ਮਤਲਬ ਹੁੰਦਾ ਹੈ ਧਿਆਨ ਨੂੰ ਕੇਂਦਰਿਤ ਕਰਨਾ, ਜ਼ੋਰ ਲਾਉਣਾ, ਮਿਹਨਤ ਕਰਨੀ। ਪਰ ਮਨੋਵਿਗਿਆਨ ਇਸ ਨੂੰ ਇੱਕ ਬਹੁਤ ਸਾਦਾ, ਸੰਖੇਪ ਤਰੀਕੇ ਨਾਲ ਸਮਝਾਉਂਦੀ ਹੈ। ਧਿਆਨ ਅਵੇਅਰਨੈਸ ਨਹੀਂ ਹੁੰਦਾ। ਧਿਆਨ ਤੇ ਸੁਚੇਤਨਾ 2 ਵੱਖ-ਵੱਖ ਚੀਜ਼ਾਂ ਨੇ। ਧਿਆਨ ਤਾਂ ਇੱਕ ਫਿਲਟਰ ਹੁੰਦਾ ਹੈ, ਇੱਕ ਛਾਨਣੀ। ਹਰ ਵੇਲੇ ਬੇਅੰਤ ਜਾਣਕਾਰੀ ਦਿਮਾਗ ਦੇ ਦਰਵਾਜ਼ੇ ਖਟਖਟਾ ਰਹੀ ਹੁੰਦੀ ਹੈ। ਅੱਖਾਂ ਕੀ ਵੇਖ ਰਹੀਆਂ ਨੇ, ਕੰਨ ਕੀ ਸੁਣ ਰਹੇ ਨੇ, ਸਰੀਰ ਕੀ ਮਹਿਸੂਸ ਕਰ ਰਿਹਾ ਹੈ, ਤੇ ਉੱਤੋਂ ਸਾਡੀਆਂ ਭਾਵਨਾਵਾਂ, ਸਾਡੀਆਂ ਯਾਦਾਂ, ਸਾਡੀਆਂ ਅੰਦਰੂਨੀ ਗੱਲਾਂ ਬਾਤਾਂ। ਜੇ ਸਭ ਕੁਝ ਇਕੱਠੇ ਹੋ ਕੇ ਇਸ ਚੇਤਨਾ ਵਿੱਚ ਆ ਵੱਜਣ ਤਾਂ ਮਨ ਆਪਣੇ ਹੀ ਭਾਰੇ ਹੇਠਾਂ ਡਿੱਗ ਪਵੇਗਾ। ਇਸ ਲਈ ਧਿਆਨ ਫੈਸਲਾ ਕਰਦਾ ਹੈ ਕਿ ਕੀ ਸੁਚੇਤਨਾ ਵਿੱਚ ਦਾਖਲ ਹੋਵੇ, ਕੀ ਫਿਰ ਵੇਖਾਂਗੇ ਆ ਕੇ ਟਾਲ ਦਿੱਤਾ ਜਾਵੇ ਅਤੇ ਕੀ ਪੂਰੀ ਤਰ੍ਹਾਂ ਗਾਇਬ ਹੀ ਕਰ ਦਿੱਤਾ ਜਾਵੇ। ਹੌਲੀ ਹੌਲੀ ਨਹੀਂ, ਇੱਕਦਮ ਪੂਰੀ ਤਰ੍ਹਾਂ ਗਾਇਬ। ਅਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ, ਦਿਮਾਗ ਸਾਨੂੰ ਇਹ ਨਹੀਂ ਦੱਸਦਾ
ਕਿ ਉਹਨੇ ਕਿਹੜੀ ਚੀਜ਼ ਗਾਇਬ ਕਰ ਦਿੱਤੀ ਹੈ। ਇਹ ਕੋਈ ਦਿਮਾਗੀ ਬਣਤਰ ਦੀ ਖਾਮੀ ਨਹੀਂ ਹੈ, ਇਹ ਦਿਮਾਗ ਦਾ ਬਚਾਅ ਹੈ, ਉਹਦਾ ਤੰਦਰੁਸਤ ਰਹਿਣ ਦਾ ਤਰੀਕਾ। ਭਰੋਸਾ ਕੀ ਹੁੰਦਾ ਹੈ? ਇੱਥੇ ਆ ਕੇ ਗੱਲ ਥੋੜੀ ਅਣਸੁਖਾਵੀ ਹੋ ਜਾਂਦੀ ਹੈ, ਕਿਉਂਕਿ ਭਰੋਸਾ ਉਹਨਾਂ ਸਾਫ਼ ਕਨਸੈਪਟ ਨਹੀਂ ਹੈ ਜਿੰਨਾ ਆਪਾਂ ਸਮਝਦੇ ਹਾਂ। ਅਸੀਂ ਅਕਸਰ ਇਹ ਮੰਨਦੇ ਹਾਂ ਕਿ ਪਹਿਲਾਂ ਅਸੀਂ ਕਿਸੇ ਚੀਜ਼ ਨੂੰ ਠੀਕ ਤਰ੍ਹਾਂ ਵੇਖਿਆ, ਫਿਰ ਉਸ ਬਾਰੇ ਪੂਰਾ ਸੋਚਿਆ ਤੇ ਉਸ ਤੋਂ ਬਾਅਦ ਹੀ ਸਾਡੇ ਅੰਦਰ ਭਰੋਸਾ ਬਣਿਆ। ਪਰ ਉਹ ਮਨੋਵਿਗਿਆਨ ਦੱਸਦੀ ਹੈ ਕਿ ਬਹੁਤੀ ਵਾਰੀ ਇਹ ਤਰਤੀਬ ਉਲਟੀ ਹੁੰਦੀ ਹੈ। ਭਰੋਸਾ ਕਿਸੇ ਚੀਜ਼ ਨੂੰ ਸਹੀ ਤਰ੍ਹਾਂ ਵੇਖਣ ਤੋਂ ਪੈਦਾ ਨਹੀਂ ਹੁੰਦਾ। ਇਹ ਸਿਰਫ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਸਾਡਾ ਧਿਆਨ ਹੁਣ ਇੱਕ ਥਾਂ ਟਿਕ ਗਿਆ ਤੇ ਦਿਮਾਗ ਨੇ ਉਸ ਸੁਚੇਤਨਾ ਵਿੱਚ ਆਈ ਚੀਜ਼ ਨੂੰ ਸਹੀ ਮੰਨ ਲਿਆ। ਇਸ ਤੋਂ ਬਾਅਦ ਦਿਮਾਗ ਸੋਚਣਾ ਛੱਡ ਦਿੰਦਾ ਹੈ ਕਿ ਉਹਦਾ ਇਹ ਫੈਸਲਾ ਅਜੇ ਕੱਚਾ ਹੈ। ਇਹ ਤੈਅ ਕਰਕੇ ਕਿ ਜੋ ਉਹਨੇ ਜਾਣ ਲਿਆ ਉਹ ਕਾਫੀ ਹੈ, ਦਿਮਾਗ ਕੀਤੇ ਫੈਸਲੇ ਤੇ ਉਹਦੇ ਪੱਕਾ ਹੋਣ ਦੀ ਮੁਹਰ ਲਾ ਦਿੰਦਾ। ਬਸ ਇਹੋ ਸਾਡਾ ਭਰੋਸਾ ਬਣ ਜਾਂਦਾ। ਜੋ ਗੱਲ ਧਿਆਨ ਦੀ ਛਾਣਨੀ ਵਿੱਚੋਂ ਲੰਘ ਕੇ ਦਿਮਾਗ ਕੋਲ ਪਹੁੰਚਦੀ ਹੈ, ਉਹ ਸਾਡੀ ਅਵੇਅਰਨੈਸ ਮਤਲਬ ਸੁਚੇਤਨਾ ਵਿੱਚ ਇੱਕ ਸੁਨੇਹਾ ਲੈ ਕੇ ਵੜਦੀ ਹੈ ਕਿ ਇਹ ਗੱਲ ਅਹਿਮ ਹੈ, ਜ਼ਰੂਰੀ ਹੈ। ਬਾਕੀ ਸਾਰਾ ਰੇਤ ਵਾਂਗ ਹੱਥੋਂ ਫਿਸਲ ਜਾਂਦਾ ਹੈ। ਅਤੇ ਜਿਸ ਗੱਲ ਨੂੰ ਦਿਮਾਗ ਅਹਿਮ ਮੰਨ ਲੈਂਦਾ, ਉਹ ਉਹਨੂੰ ਪੂਰੀ ਲੱਗਣ ਲੱਗ ਜਾਂਦੀ ਹੈ। ਦਿਮਾਗ ਸਾਨੂੰ ਇਹ ਨਹੀਂ ਦੱਸਦਾ ਕਿ ਉਹਨੇ ਕਿਹੜੀ ਜਾਣਕਾਰੀ ਛੱਡ ਦਿੱਤੀ ਹੈ, ਕਿਹੜੀ ਨੂੰ ਫਿਰ ਵੇਖਾਂਗੇ ਕਹਿ ਕੇ ਟਾਲ ਦਿੱਤਾ ਹੈ ਅਤੇ ਕਿਹੜੀ ਨੂੰ ਉਹਨੇ ਗਾਇਬ ਕਰ ਦਿੱਤਾ ਹੈ। ਕਿਤੇ ਕੋਈ ਸਾਈਨ ਨਹੀਂ ਹੁੰਦਾ, ਕੋਈ ਚੇਤਾਵਨੀ ਨਹੀਂ ਹੁੰਦੀ ਕਿ ਇਹ ਤਸਵੀਰ ਅਧੂਰੀ ਹੈ, ਇਹ ਸਿਰਫ ਇੱਕ ਅੰਦਾਜ਼ਾ ਹੈ ਜਾਂ ਇਹ ਗਲਤ ਵੀ ਹੋ ਸਕਦਾ ਹੈ। ਭਰੋਸਾ ਕੋਈ ਮਾਪੀ ਜਾ ਸਕਣ ਵਾਲੀ ਚੀਜ਼ ਨਹੀਂ, ਇਹ ਸਿਰਫ ਇੱਕ ਅਹਿਸਾਸ ਹੁੰਦਾ ਹੈ। ਇਹ ਅਹਿਸਾਸ ਇਸ ਲਈ ਨਹੀਂ ਬਣਦਾ ਕਿ ਜੋ ਅਸੀਂ ਵੇਖਿਆ ਹੈ ਉਹ ਸਹੀ ਸੀ, ਸਗੋਂ ਐਸ ਕਰਕੇ ਕਿ ਦਿਮਾਗ ਨੇ ਕੀ ਯਾਦ ਰੱਖਣ ਦਾ ਫੈਸਲਾ ਕੀਤਾ ਸੀ। ਜਦੋਂ ਸਾਡਾ ਧਿਆਨ ਇੱਕ ਥਾਂ ਟਿਕ ਜਾਵੇ ਅਤੇ ਦੁਆਲੇ ਦੀਆਂ ਬਾਕੀ ਆਵਾਜ਼ਾਂ ਦਬ ਜਾਣ ਅਤੇ ਜਦੋਂ ਜੋ ਅਸੀਂ ਵੇਖ ਰਹੇ ਹਾਂ ਸਾਡੀ ਉਮੀਦ ਨਾਲ ਮੇਲ ਖਾਂਦਾ ਹੋਵੇ, ਤਾਂ ਸਾਡੇ ਦਿਮਾਗ ਦੇ ਅੰਦਰੂਨੀ ਟਕਰਾਅ ਘਟ ਜਾਂਦੇ ਨੇ ਤੇ ਸਾਨੂੰ ਸਕੂਨ ਮਿਲਦਾ ਹੈ। ਇਸੇ ਲਈ ਦੋ ਇਨਸਾਨ ਇੱਕੋ ਹੀ ਸਥਿਤੀ ਨੂੰ ਵੇਖ ਕੇ ਪੂਰੇ ਭਰੋਸੇ ਨਾਲ ਦੋ ਵੱਖੋ-ਵੱਖ ਨਤੀਜੇ ਕੱਢ ਸਕਦੇ ਨੇ। ਭਰੋਸਾ ਸਾਨੂੰ ਇੰਝ ਮਹਿਸੂਸ ਕਰਵਾ ਦਿੰਦਾ ਹੈ ਜਿਵੇਂ ਅਸੀਂ ਬਿਲਕੁਲ ਸਾਫ਼ ਵੇਖ ਰਹੇ ਹਾਂ, ਕਿਉਂਕਿ ਦਿਮਾਗ ਹਾਲਾਤਾਂ ਦੇ ਕੰਢਿਆਂ ਨੂੰ ਮਿਟਾ ਦਿੰਦਾ ਹੈ ਅਤੇ ਗੁੰਮ ਚੁੱਕੀ ਜਾਣਕਾਰੀ ਸਾਡੇ ਲਈ ਜਾਣਕਾਰੀ ਦੀ ਅਣਹੋਂਦ ਬਣ ਜਾਂਦੀ ਹੈ। ਅਸੀਂ ਮੰਨ ਲੈਂਦੇ ਹਾਂ ਕਿ ਮੈਂ ਤਾਂ ਸਭ ਕੁਝ ਵੇਖ ਲਿਆ ਸੀ। ਹੁਣ ਆਪਾਂ ਜਾਦੂਗਰਾਂ ਦੀ ਗੱਲ ਕਰਦੇ ਹਾਂ। ਇਸ ਪੱਖੋਂ ਨਹੀਂ ਕਿ ਉਹ ਸ਼ੈਤਾਨ ਹੁੰਦੇ ਨੇ ਜਾਂ ਸਿਰਫ ਲੋਕਾਂ ਦਾ ਮਨੋਰੰਜਨ ਕਰਨ ਵਾਲੇ, ਸਗੋਂ ਇਸ ਪੱਖੋਂ ਕਿ ਉਹ ਬਹੁਤ ਸਿਆਣੇ ਇਨਸਾਨ ਹੁੰਦੇ ਨੇ। ਉਹ ਇਹ ਸਮਝਦੇ ਨੇ ਕਿ ਦਰਸ਼ਕਾਂ ਦਾ ਧਿਆਨ ਕਿਵੇਂ ਟਿਕਾਇਆ ਜਾਂਦਾ ਹੈ ਅਤੇ ਕਿਵੇਂ ਉਸ ਧਿਆਨ ਰਾਹੀਂ ਭਰੋਸਾ ਪੈਦਾ ਕੀਤਾ ਜਾਂਦਾ ਹੈ। ਉਹ ਜਾਣਦੇ ਨੇ ਜਦੋਂ ਭਰੋਸਾ ਪੈਦਾ ਹੋ ਜਾਵੇ ਅਸੀਂ ਸਵਾਲ ਪੁੱਛਣੇ ਛੱਡ ਦਿੰਦੇ ਹਾਂ। ਧਿਆਨ ਕਿਵੇਂ ਕੰਮ ਕਰਦਾ ਹੈ, ਇਸ ਦੀਆਂ ਸਭ ਤੋਂ ਸਾਫ਼ ਮਿਸਾਲਾਂ ਦਿਮਾਗੀ ਸਕੈਨਾਂ ਜਾਂ ਲੈਬਾਂ ਵਿੱਚੋਂ ਨਹੀਂ ਮਿਲਦੀਆਂ, ਉਹ ਮਿਲਦੀਆਂ ਨੇ ਜਾਦੂਗਰਾਂ ਕੋਲੋਂ। ਦੋ ਮਸ਼ਹੂਰ ਜਾਦੂਗਰ ਨੇ, ਪੈਨ ਅਤੇ ਟੈਲਰ। ਦੋਵੇਂ ਸਟੇਜ ਤੇ ਇਕੱਠੇ ਸ਼ੋਅ ਕਰਿਆ ਕਰਦੇ ਨੇ। ਆਓ ਉਹਨਾਂ ਦੀ ਇੱਕ ਸੌਖੀ ਜਿਹੀ ਚਾਲ ਵੇਖਦੇ ਹਾਂ। ਜਾਦੂਗਰ ਸੱਜੇ ਹੱਥ ਵਿੱਚ ਇੱਕ ਸਿੱਕਾ ਫੜਦਾ ਹੈ ਤੇ ਦੋਵੇਂ ਹੱਥ ਦਰਸ਼ਕਾਂ ਸਾਹਮਣੇ ਉੱਚੇ ਕਰਦਾ ਹੈ ਅਤੇ ਕਹਿੰਦਾ, ਸਿੱਕੇ ਨੂੰ ਧਿਆਨ ਨਾਲ ਵੇਖੋ। ਉਹ ਦਰਸ਼ਕਾਂ ਵੱਲ ਤੱਕਦਾ ਹੈ ਅਤੇ ਗੱਲ ਕਰਦਿਆਂ ਖੱਬੇ ਹੱਥ ਨਾਲ ਹਾਵ ਭਾਵ ਕਰਦਾ ਹੈ। ਨਾ ਕੋਈ ਤੇਜ਼ੀ, ਨਾ ਕੋਈ ਵੱਡੀ ਚਾਲ, ਬਸ ਐਦਾਂ ਜਿਵੇਂ ਉਹ ਕੋਈ ਜ਼ਰੂਰੀ ਗੱਲ ਸਮਝਾ ਰਿਹਾ ਹੋਵੇ। ਤੇ ਇਹਨੇ ਵਿੱਚ ਸਿੱਕਾ ਗਿਆ। ਬਾਅਦ ਵਿੱਚ ਜਦੋਂ ਸਾਇੰਸਦਾਨਾਂ ਨੇ ਤੇਜ਼ ਰਫ਼ਤਾਰ ਕੈਮਰੇ ਨਾਲ ਲਈ ਵੀਡੀਓ ਨੂੰ ਸਲੋ ਮੋਸ਼ਨ ਵਿੱਚ ਵੇਖਿਆ ਤਾਂ ਹੈਰਾਨ ਰਹਿ ਗਏ। ਸਿੱਕਾ ਕਦੀ ਗਾਇਬ ਹੋਇਆ ਹੀ ਨਹੀਂ ਸੀ। ਨਾ ਕੋਈ ਉਂਗਲਾਂ ਦੀ ਚਲਾਕੀ, ਨਾ ਕੋਈ ਨਾਟਕੀ ਚਾਲ, ਉਹ ਤਾਂ ਸਭ ਦੀਆਂ ਅੱਖਾਂ ਸਾਹਮਣੇ ਚੁੱਪਚਾਪ ਉਹਨੇ ਹੱਥੋਂ ਛੱਡ ਦਿੱਤਾ ਸੀ। ਬਿਲਕੁਲ ਉਦੋਂ ਜਦੋਂ ਜਾਦੂਗਰ ਨੇ ਨਜ਼ਰਾਂ ਮਿਲਾ ਕੇ ਦਰਸ਼ਕਾਂ ਦਾ ਧਿਆਨ ਦੂਜੇ ਹੱਥ ਵੱਲ ਖਿੱਚ ਲਿਆ ਸੀ। ਨਾ ਕੋਈ ਤੇਜ਼ੀ ਤੇ ਨਾ ਕੋਈ ਲੰਮੀ ਚੌੜੀ ਤਰਕੀਬ। ਉਹਨੇ ਸਿਰਫ ਇੱਕ ਪਲ ਲਈ ਦਰਸ਼ਕਾਂ ਦੇ ਧਿਆਨ ਦੀ ਦਿਸ਼ਾ ਬਦਲ ਦਿੱਤੀ ਸੀ।
ਅੱਗੇ ਵਧਣ ਤੋਂ ਪਹਿਲਾਂ ਆਓ ਇੱਕ ਸੌਖੀ ਜਿਹੀ ਗੱਲ ਕਰਕੇ ਵੇਖੀਏ। ਇਸ ਵਿੱਚ ਕੋਈ ਚਾਲ ਨਹੀਂ ਤੇ ਮੇਰੇ ਕੋਲ ਕੋਈ ਸਮਾਨ ਵੀ ਨਹੀਂ। ਮੈਂ ਹੁਣ ਕੁਝ ਸ਼ਬਦ ਕਹਾਂਗਾ। ਤੁਹਾਡਾ ਸਿਰਫ ਇੱਕ ਕੰਮ ਹੈ, ਇਹ ਦੱਸਣਾ ਕਿ ਮੇਰੀ ਲਿਸਟ ਵਿੱਚ ਕਿੰਨੇ ਜਾਨਵਰ ਆਏ। ਤਿਆਰ ਹੋ? ਸੇਬ, ਕੁੱਤਾ, ਕੁਰਸੀ, ਬਿੱਲੀ, ਮੇਜ਼, ਚਮਚਾ, ਘੋੜਾ। ਕਿੰਨੇ ਜਾਨਵਰ ਆਏ? ਤੁਸੀਂ ਆਖੋਗੇ 3, ਕੁੱਤਾ, ਬਿੱਲੀ, ਘੋੜਾ। ਪਰ ਹੁਣ ਜੇ ਮੈਂ ਪੁੱਛਾਂ ਕਿ ਜਾਨਵਰਾਂ ਤੋਂ ਬਿਨਾਂ ਹੋਰ ਕਿਸ ਤਰ੍ਹਾਂ ਦੇ ਨਾਂ ਸਨ, ਬਹੁਤਿਆਂ ਨੂੰ ਯਾਦ ਨਹੀਂ ਹੋਵੇਗਾ। ਇਸ ਲਈ ਨਹੀਂ ਕਿ ਤੁਸੀਂ ਸੁਣ ਨਹੀਂ ਸੀ ਰਹੇ, ਸਗੋਂ ਇਸ ਲਈ ਕਿ ਤੁਹਾਡਾ ਧਿਆਨ ਜਾਨਵਰਾਂ ਦੀ ਗਿਣਤੀ ਵਿੱਚ ਰੁੱਝਿਆ ਹੋਇਆ ਸੀ। ਬਾਕੀ ਸ਼ਬਦ ਤੁਹਾਡੇ ਕੰਨਾਂ ਤੱਕ ਤਾਂ ਪਹੁੰਚੇ, ਪਰ ਧਿਆਨ ਤੱਕ ਨਹੀਂ। ਜਾਦੂਗਰ ਇੱਕ ਗੱਲ ਸਮਝਦੇ ਨੇ, ਜਿਸ ਦੀ ਪੁਸ਼ਟੀ ਮਨੋਵਿਗਿਆਨ ਬਾਰ-ਬਾਰ ਕਰ ਚੁੱਕੀ ਹੈ। ਜੋ ਧਿਆਨ ਦੇ ਝਰੋਖੇ ਤੋਂ ਬਾਹਰ ਹੁੰਦਾ ਹੈ, ਆਪਾਂ ਉਹ ਵੇਖਦੇ ਹੀ ਨਹੀਂ, ਭਾਵੇਂ ਉਹ ਸਿੱਧਾ ਅੱਖਾਂ ਤੇ ਹੀ ਕਿਉਂ ਨਾ ਪਵੇ। ਇੱਕ ਵਾਰ ਪੈਨ ਅਤੇ ਟੈਲਰ ਜੋੜੀ ਦੇ ਚੁੱਪ ਰਹਿਣ ਵਾਲੇ ਜਾਦੂਗਰ ਟੈਲਰ ਨੇ ਮਨੋਵਿਗਿਆਨੀਆਂ ਨਾਲ ਖੁੱਲ੍ਹ ਕੇ ਗੱਲ ਕੀਤੀ ਕਿ ਇਹ ਚਾਲਾਂ ਇੰਨੇ ਭਰੋਸੇਯੋਗ ਤਰੀਕੇ ਨਾਲ ਕਿਵੇਂ ਕੰਮ ਕਰਦੀਆਂ ਨੇ। ਸਾਇੰਸਦਾਨਾਂ ਨੂੰ ਹੈਰਾਨੀ ਚਾਲਾਂ ਦੀ ਗਹਿਰਾਈ ਨਾਲ ਨਹੀਂ ਹੋਈ, ਸਗੋਂ ਇਸ ਗੱਲ ਨਾਲ ਹੋਈ ਕਿ ਜਾਦੂਗਰ ਹਰ ਵਾਰ ਇਹ ਅੰਦਾਜ਼ਾ ਲਾ ਲੈਂਦੇ ਨੇ ਕਿ ਦਰਸ਼ਕ ਕਿੱਥੇ ਟਪਲਾ ਖਾਣਗੇ। ਇੱਕ ਕਾਰਨ ਇਹ ਹੈ ਕਿ ਸਾਡਾ ਧਿਆਨ ਅੰਦਾਜ਼ਾ ਲਾਉਂਦਾ ਰਹਿੰਦਾ ਹੈ ਕਿ ਅੱਗੇ ਕੀ ਹੋਵੇਗਾ। ਜਦੋਂ ਦਿਮਾਗ ਨੂੰ ਲੱਗ ਪੈਂਦਾ ਹੈ ਕਿ ਉਹ ਸਮਝ ਗਿਆ ਕਿ ਕੀ ਜ਼ਰੂਰੀ ਹੈ, ਬਸ ਉਹ ਜਾਂਚ ਕਰਨੀ ਛੱਡ ਦਿੰਦਾ ਹੈ ਅਤੇ ਬਾਕੀ ਖਾਲੀ ਥਾਵਾਂ ਆਪਣੇ ਆਪ ਭਰ ਲੈਂਦਾ ਹੈ। ਜਾਦੂਗਰਾਂ ਦੀ ਖੋਜ ਪੁਰਾਣੀ ਵਿਧੀ ਹੈ ਮਿਸਡਾਇਰੈਕਸ਼ਨ ਬਾਏ ਮੀਨਿੰਗ, ਮਤਲਬ ਕੁਝ ਬੋਲ ਕੇ ਧਿਆਨ ਦੀ ਦਿਸ਼ਾ ਬਦਲ ਦੇਣਾ। ਜਾਦੂਗਰ ਸਮਝਾਉਣ ਲੱਗ ਜਾਂਦਾ ਹੈ ਕਿ ਇਹ ਚੀਜ਼ ਕਿਉਂ ਜ਼ਰੂਰੀ ਹੈ, ਇਹ ਹਰਕਤ ਕਿਉਂ ਲਾਜ਼ਮੀ ਹੈ, ਅੱਗੇ ਕੀ ਹੋਣਾ ਹੈ। ਸਮਝਾਉਣਾ ਆਪਣੇ ਆਪ ਵਿੱਚ ਧਿਆਨ ਭਟਕਾਉਣ ਦਾ ਸਾਧਨ ਬਣ ਜਾਂਦਾ ਹੈ। ਧਿਆਨ ਜਾਦੂਗਰ ਦੀ ਹਰਕਤ ਨਾਲ ਨਹੀਂ ਖਿੰਡਦਾ, ਉਹ ਇਸ ਨੂੰ ਆਪਣੀ ਸਮਝ ਨਾਲ ਕਾਬੂ ਕਰਦਾ ਹੈ। ਇੱਕ ਹੋਰ ਜਾਦੂਗਰ ਹੈ ਅਪੋਲੋ ਰੌਬਿਨਸ। ਉਹਨੂੰ ਦੁਨੀਆ ਦਾ ਸਭ ਤੋਂ ਵੱਡਾ ਸਾਫ਼ ਸੁਥਰਾ ਜੇਬ ਕਤਰਾ ਮੰਨਿਆ ਜਾਂਦਾ। 2001 ਵਿੱਚ ਸਟੇਜ ਤੇ ਪ੍ਰੈਜ਼ੀਡੈਂਟ ਜਿਮੀ ਕਾਰਟਰ ਦੀ ਸੁਰੱਖਿਆ ਟੀਮ ਦੇ ਬੰਦਿਆਂ ਕੋਲੋਂ ਮਿੰਟਾਂ ਵਿੱਚ ਉਹਨਾਂ ਦੇ ਬੈਜ, ਜ਼ਰੂਰੀ ਕਾਗਜ਼ਾਤ, ਪ੍ਰੈਜ਼ੀਡੈਂਟ ਨੇ ਅੱਗੇ ਕਿੱਥੇ ਜਾਣਾ ਸੀ ਉਹਦੀ ਜਾਣਕਾਰੀ ਅਤੇ ਇੱਥੋਂ ਤੱਕ ਕਿ ਉਹਦੀ ਲਿਮੋਜ਼ੀਨ ਦੀ ਚਾਬੀ ਵੀ ਚੋਰੀ ਕਰ ਲਈ ਸੀ। ਉਹ ਅੱਖਾਂ ਵਿੱਚ ਅੱਖਾਂ ਮਿਲਾ ਕੇ ਆਮ ਗੱਲਬਾਤ ਕਰਦਿਆਂ ਵੀ ਲੋਕਾਂ ਦੀਆਂ ਘੜੀਆਂ, ਬਟੂਏ ਅਤੇ ਬੈਲਟਾਂ ਤੱਕ ਖੋਲ੍ਹ ਲੈਂਦਾ ਹੈ। ਪਰ ਉਹ ਕਰਦਾ ਕਿਵੇਂ ਹੈ? ਉਹ ਸਾਡੇ ਧਿਆਨ ਦੀ ਇੱਕ ਗਹਿਰੀ ਖਾਸੀਅਤ ਦਾ ਫਾਇਦਾ ਲੈਂਦਾ ਹੈ। ਸੋਸ਼ਲ ਕਨੈਕਸ਼ਨ ਆਊਟਰੈਂਕਸ ਸੈਂਸਰੀ ਮੋਨੀਟਰਿੰਗ। ਮਤਲਬ ਜਦੋਂ ਆਪਾਂ ਕਿਸੇ ਨਾਲ ਗੱਲ ਕਰ ਰਹੇ ਹੁੰਦੇ ਹਾਂ, ਅੱਖ ਵਿੱਚ ਅੱਖ ਮਿਲਾ ਕੇ, ਤਾਂ ਭਰੋਸਾ ਬਣਦਾ ਹੈ, ਇੱਕ ਰਿਸ਼ਤਾ ਮਹਿਸੂਸ ਹੁੰਦਾ ਹੈ ਤੇ ਦਿਮਾਗ ਆਪਣੀਆਂ ਇੰਦਰੀਆਂ ਨਾਲੋਂ ਸਮਾਜਿਕ ਸੰਪਰਕ ਨੂੰ ਵੱਧ ਤਰਜੀਹ ਦਿੰਦਾ ਹੈ। ਦੂਜੇ ਸ਼ਬਦਾਂ ਵਿੱਚ ਦਿਮਾਗ ਗੱਲਬਾਤ ਕਰ ਰਹੇ ਇਨਸਾਨ ਤੇ ਵੱਧ ਧਿਆਨ ਦਿੰਦਾ ਹੈ ਤੇ ਜੋ ਇੰਦਰੀਆਂ ਮਹਿਸੂਸ ਕਰ ਰਹੀਆਂ ਨੇ ਉਹ ਸਾਡੇ ਧਿਆਨ ਦੇ ਝਰੋਖੇ ਤੋਂ ਬਾਹਰ ਚਲਾ ਜਾਂਦਾ ਹੈ। ਮਨੋਵਿਗਿਆਨੀ ਇਹਨਾਂ ਚਾਲਾਂ ਨੂੰ ਇਸ ਲਈ ਨਹੀਂ ਪੜ੍ਹਦੇ ਕਿ ਉਹ ਜਾਦੂ ਸਿੱਖਣਾ ਚਾਹੁੰਦੇ ਨੇ। ਉਹਨਾਂ ਲਈ ਇਹ ਦੁਹਰਾਏ ਜਾ ਸਕਣ ਵਾਲੇ ਤਜਰਬੇ ਨੇ ਜੋ ਦਿਖਾਉਂਦੇ ਨੇ ਕਿ ਧਿਆਨ ਦੀ ਦਿਸ਼ਾ ਉਮੀਦ, ਭਰੋਸੇ ਅਤੇ ਕਹਾਣੀ ਰਾਹੀਂ ਬਦਲੀ ਜਾ ਸਕਦੀ ਹੈ। ਉਹ ਤਬਦੀਲੀ ਜੋ ਰੌਸ਼ਨੀ ਜਾਂ ਹਰਕਤ ਨਾਲ ਨਹੀਂ ਲਿਆਂਦੀ ਜਾ ਸਕਦੀ। ਮੁੱਕਦੀ ਗੱਲ, ਜਾਦੂ ਜਾਦੂਗਰ ਦੇ ਹੱਥਾਂ ਵਿੱਚ ਨਹੀਂ ਹੁੰਦਾ। ਜਾਦੂ ਪਿੱਛੇ ਸਾਡੇ ਆਪਣੇ ਦਿਮਾਗ ਦੀ ਸੋਚਣਾ ਛੱਡ ਦੇਣ ਦੀ ਆਦਤ ਹੁੰਦੀ ਹੈ। ਉਹ ਚੀਜ਼ਾਂ ਨੂੰ ਇਸ ਲਈ ਵੇਖਦਾ, ਸੁਣਦਾ, ਮਹਿਸੂਸ ਨਹੀਂ ਕਰਦਾ ਕਿਉਂਕਿ ਉਹਦਾ ਭਰੋਸਾ ਬਣ ਜਾਂਦਾ ਹੈ ਕਿ ਜੋ ਉਹਦੇ ਦੁਆਲੇ ਹੋ ਰਿਹਾ ਹੈ ਉਹ ਉਹਨੂੰ ਸਮਝ ਚੁੱਕਾ ਹੈ। ਲੋਕ ਚੀਜ਼ਾਂ ਨਾਲੋਂ ਕਿਤੇ ਵੱਧ ਧਿਆਨ ਖਿੱਚਦੇ ਨੇ। ਅਪੋਲੋ ਰੌਬਿਨਸ ਚੋਰੀ ਕਰਨ ਵਿੱਚ ਇਸ ਲਈ ਕਾਮਯਾਬ ਨਹੀਂ ਕਿ ਲੋਕ ਨਹੀਂ ਵੇਖ ਰਹੇ ਹੁੰਦੇ, ਉਹ ਇਸ ਲਈ ਕਾਮਯਾਬ ਹੈ ਕਿਉਂਕਿ ਲੋਕ ਵੇਖ ਰਹੇ ਹੁੰਦੇ ਨੇ ਉਸੇ ਨੂੰ ਹੀ ਜੋ ਵਿਖਾ ਰਿਹਾ ਹੁੰਦਾ ਹੈ। ਧਿਆਨ ਸਿਰਫ ਚੀਜ਼ਾਂ ਪਿੱਛੇ ਨਹੀਂ, ਉਹ ਇਨਸਾਨਾਂ ਦੇ ਪਿੱਛੇ ਜਾਂਦਾ ਹੈ, ਭਰੋਸੇ ਪਿੱਛੇ ਜਾਂਦਾ ਹੈ, ਇੱਕ ਸੁਰ ਤਾਲ ਪਿੱਛੇ, ਇੱਕ ਕਹਾਣੀ ਪਿੱਛੇ ਜਾਂਦਾ ਹੈ। ਆਪਾਂ ਧਿਆਨ ਇਸ ਲਈ ਨਹੀਂ ਗਾਉਂਦੇ ਕਿ ਆਪਾਂ ਲਾਪਰਵਾਹ ਹੁੰਦੇ ਹਾਂ। ਆਪਾਂ ਇਸ ਲਈ ਗਾਉਂਦੇ ਹਾਂ
ਕਿਉਂਕਿ ਕੋਈ ਹੋਰ ਇਨਸਾਨ ਚੁੱਪਚਾਪ ਸਾਡੇ ਧਿਆਨ ਨੂੰ ਦਿਸ਼ਾ ਦੇ ਰਿਹਾ ਹੁੰਦਾ ਹੈ। ਅੱਜ ਦੇ ਸਮੇਂ ਵਿੱਚ ਇਹ ਸਿਧਾਂਤ ਸਿਰਫ ਜਾਦੂਗਰਾਂ ਤੱਕ ਸੀਮਿਤ ਨਹੀਂ ਰਹੇ। ਇਹੋ ਹੀ ਤਰੀਕੇ ਹਰ ਰੋਜ਼ ਹਰ ਸਮੇਂ ਸਾਡੀ ਜ਼ਿੰਦਗੀ ਵਿੱਚ ਵੀ ਕੰਮ ਕਰਦੇ ਨੇ। ਜਦੋਂ ਅਸੀਂ ਇੱਕੋ ਵੇਲੇ ਕਈ ਕੰਮ ਕਰਦੇ ਹਾਂ, ਫਿਕਰ ਕਰਦੇ ਹਾਂ ਜਾਂ ਮਨ ਵਿੱਚ ਗੱਲਾਂ ਦੁਹਰਾਉਂਦੇ ਰਹਿੰਦੇ ਹਾਂ, ਧਿਆਨ ਉਸ ਗੱਲ ਵੱਲ ਨਹੀਂ ਜਾਂਦਾ ਜੋ ਸੱਚ ਵਿੱਚ ਜ਼ਰੂਰੀ ਹੁੰਦੀ ਹੈ। ਉਹ ਉਸ ਗੱਲ ਵੱਲ ਜਾਂਦਾ ਹੈ ਜੋ ਉੱਭਰ ਕੇ ਮੂਹਰੇ ਆਉਂਦੀ ਹੈ ਅਤੇ ਸਾਡਾ ਧਿਆਨ ਖਿੱਚ ਲੈਂਦੀ ਹੈ। ਜੋ ਸਾਡਾ ਧਿਆਨ ਖਿੱਚਦੀ ਹੈ ਉਹਨੂੰ ਸੇਲੀਅੰਸ ਕਹਿੰਦੇ ਨੇ, ਤੇ ਇਹ ਅਕਸਰ ਭਾਵਨਾਤਮਕ ਤੌਰ ਤੇ ਭਾਰੀ, ਸਮਾਜਿਕ ਤੌਰ ਤੇ ਅਹਿਮ ਅਤੇ ਨਿੱਜੀ ਤੌਰ ਤੇ ਦਿਲ ਨੂੰ ਛੂਹ ਲੈਣ ਵਾਲੀ ਹੁੰਦੀ ਹੈ। ਸੋਸ਼ਲ ਮੀਡੀਆ, ਖਬਰਾਂ ਅਤੇ ਆਨਲਾਈਨ ਪਲੇਟਫਾਰਮ ਇਹ ਗੱਲ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ ਕਿ ਸਾਡਾ ਧਿਆਨ ਕਿਵੇਂ ਫੜਿਆ ਜਾਂਦਾ ਹੈ। ਇਸ ਲਈ ਸਾਨੂੰ ਅਕਸਰ ਉਹੀ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ ਜੋ ਭਾਵਨਾਤਮਕ ਤੌਰ ਤੇ ਭਾਰੀ ਹੁੰਦੀਆਂ ਨੇ, ਜੋ ਚਿੰਗਾਰੀ ਪੈਦਾ ਕਰਦੀਆਂ ਨੇ, ਜੋ ਸਾਡੀ ਪਛਾਣ ਨੂੰ ਛੂਹ ਲੈਂਦੀਆਂ ਨੇ। ਇਹ ਇਸ ਲਈ ਨਹੀਂ ਕਿ ਉਹ ਸਭ ਤੋਂ ਸੱਚੀਆਂ ਹੁੰਦੀਆਂ ਨੇ, ਸਗੋਂ ਇਸ ਲਈ ਕਿ ਉਹ ਸਭ ਤੋਂ ਵੱਧ ਧਿਆਨ ਖਿੱਚਦੀਆਂ ਨੇ। ਜਦੋਂ ਧਿਆਨ ਪੂਰੀ ਤਰ੍ਹਾਂ ਰੁੱਝਾ ਹੋਵੇ, ਨਵੇਂ ਸਿਗਨਲ ਅੰਦਰ ਦਾਖਲ ਨਹੀਂ ਹੁੰਦੇ। ਪਰ ਜਦੋਂ ਧਿਆਨ ਲਈ ਕੋਈ ਬਾਹਰੀ ਖਿੱਚ ਨਾ ਰਹੇ, ਉਹ ਟਿਕਦਾ ਨਹੀਂ, ਉਹ ਆਪਣੇ ਅੰਦਰ ਵੱਲ ਮੁੜ ਜਾਂਦਾ ਹੈ ਅਤੇ ਆਪਣੇ ਸਭ ਤੋਂ ਤਾਕਤਵਰ ਅੰਦਰਲੇ ਇਸ਼ਾਰਿਆਂ ਦੇ ਪਿੱਛੇ ਲੱਗ ਜਾਂਦਾ ਹੈ। ਇਸੇ ਕਰਕੇ ਖਾਲੀ ਮਨ ਚਿੰਤਾਵਾਂ ਨਾਲ ਭਰ ਜਾਂਦਾ ਹੈ। ਇਸੇ ਕਰਕੇ ਚੁੱਪ ਅਕਸਰ ਅਣਸੁਖਾਵੀ ਲੱਗਦੀ ਹੈ ਅਤੇ ਇਸੇ ਕਰਕੇ ਦੂਜਿਆਂ ਦਾ ਭਰੋਸਾ ਸਾਨੂੰ ਆਪਣੇ ਵੱਲ ਖਿੱਚਦਾ ਹੈ। ਫਿਰ ਸਵਾਲ ਉੱਠਦਾ ਹੈ ਕਿ ਕੀ ਧਿਆਨ ਨੂੰ ਬਿਹਤਰ ਬਣਾਇਆ ਜਾ ਸਕਦਾ ਹੈ? ਮਨੋਵਿਗਿਆਨ ਕਹਿੰਦੀ ਹੈ ਧੱਕੇ ਨਾਲ ਧਿਆਨ ਨੂੰ ਮਜ਼ਬੂਤ ਨਹੀਂ ਕੀਤਾ ਜਾ ਸਕਦਾ। ਕਿਸੇ ਗੱਲ ਵੱਲ ਧਿਆਨ ਮਜ਼ਬੂਤ ਕਰਨ ਲਈ ਉਹ ਗੱਲ ਸਹੀ ਸਮੇਂ ਅਤੇ ਸਹੀ ਥਾਂ ਉੱਭਰ ਕੇ ਆਉਣੀ ਚਾਹੀਦੀ ਹੈ। ਧਿਆਨ ਤੋਂ ਇਹ ਨਾ ਮੰਗੋ ਕਿ ਉਹ ਕਿਹੜੀ ਚੀਜ਼ ਤੇ ਫੋਕਸ ਕਰੇ। ਧਿਆਨ ਦੇ ਝਰੋਖੇ ਵਿੱਚ ਵੜਨ ਵਾਲੀਆਂ ਚੀਜ਼ਾਂ ਦੀ ਗਿਣਤੀ ਘਟਾਓ। ਮਤਲਬ ਥੋੜੇ ਸਿਗਨਲ, ਸਪਸ਼ਟ ਮੰਗ, ਵਾਜਿਬ ਉਮੀਦਾਂ। ਧਿਆਨ ਨੂੰ ਦਬਾਅ ਪਸੰਦ ਨਹੀਂ, ਉਹਨੂੰ ਸੁਲਝੀ ਹੋਈ ਬਣਤਰ ਵਧੀਆ ਲੱਗਦੀ ਹੈ। ਧਿਆਨ ਨੂੰ ਕੈਮਰੇ ਦੇ ਅਪਰਚਰ ਵਾਂਗ ਸੋਚੋ। ਸਪਸ਼ਟਤਾ ਹਰ ਚੀਜ਼ ਨੂੰ ਫੋਕਸ ਵਿੱਚ ਲੈਣ ਨਾਲ ਨਹੀਂ ਆਉਂਦੀ, ਉਹ ਫਰੇਮ ਨੂੰ ਸੌੜਾ ਕਰਨ ਨਾਲ ਆਉਂਦੀ ਹੈ। ਅਸਲ ਖਤਰਾ ਧਿਆਨ ਦਾ ਭਟਕਣਾ ਨਹੀਂ ਹੈ। ਅਸਲ ਖਤਰਾ ਹੈ ਸੁਚੇਤਨਾ ਤੋਂ ਵਾਂਝਾ ਯਕੀਨ। ਇਹ ਮੰਨ ਲੈਣਾ ਕਿ ਅਸੀਂ ਪੂਰੀ ਤਸਵੀਰ ਵੇਖ ਲਈ ਹੈ, ਜਦੋਂ ਅਸਲ ਵਿੱਚ ਅਸੀਂ ਸਿਰਫ ਉਹੀ ਵੇਖਦੇ ਹਾਂ ਜੋ ਧਿਆਨ ਸਾਨੂੰ ਵਿਖਾਉਂਦਾ ਹੈ। ਜਾਦੂਗਰ ਇਹ ਜਾਣਦੇ ਹੋਏ ਇਸ ਤੋਂ ਲਾਭ ਉਠਾਉਂਦੇ ਨੇ। ਧਿਆਨ ਨੂੰ ਸਮਝਣਾ ਸਾਨੂੰ ਗਲਤੀ ਕਰਨ ਤੋਂ ਨਹੀਂ ਬਚਾਉਂਦਾ, ਪਰ ਇਹ ਸਾਨੂੰ ਜ਼ਰੂਰ ਸਮਝਾਉਂਦਾ ਕਿ ਦੂਜਿਆਂ ਨੂੰ ਦੋਸ਼ ਦੇਣ ਵੇਲੇ ਕਾਹਲ ਨਾ ਕਰੀਏ, ਆਪਣੇ ਭਰੋਸੇ ਨੂੰ ਥੋੜਾ ਘੱਟ ਯਕੀਨੀ ਬਣਾਈਏ, ਆਪਣੇ ਨਤੀਜਿਆਂ ਤੱਕ ਪਹੁੰਚਣ ਵਿੱਚ ਸਾਵਧਾਨ ਰਹੀਏ। ਮਨ ਵਿੱਚ ਇਸ ਕਿਸਮ ਦੀ ਨਿਰਮਲਤਾ ਦਾ ਆਉਣਾ ਦਿਮਾਗੀ ਸਪਸ਼ਟਤਾ ਦੀ ਅਸਲੀ ਸ਼ੁਰੂਆਤ ਹੁੰਦਾ ਹੈ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਆਲੇ ਦੁਆਲੇ ਵੇਖੋ ਅਤੇ ਇਹ ਮਹਿਸੂਸ ਕਰੋ ਕਿ ਤੁਸੀਂ ਸਭ ਕੁਝ ਵੇਖ ਲਿਆ ਹੈ, ਆਪਣੇ ਆਪ ਤੋਂ ਪੁੱਛੋ ਤੁਹਾਡੇ ਧਿਆਨ ਨੇ ਤੁਹਾਨੂੰ ਕੀ ਨਹੀਂ ਦਿਖਾਇਆ। ਇਹ ਇੱਕ ਨਿੱਕਾ ਜਿਹਾ ਸਵਾਲ ਕਈ ਵਾਰ ਇੱਕ ਕਾਫੀ ਵੱਡੀ ਸੁਚੇਤਨਾ ਦੀ ਸ਼ੁਰੂਆਤ ਬਣ ਜਾਂਦਾ ਹੈ। ਇਹ ਐਪੀਸੋਡ ਧਿਆਨ ਅਤੇ ਧਾਰਨਾ ਮਤਲਬ ਅਟੈਂਸ਼ਨ ਐਂਡ ਪਰਸੈਪਸ਼ਨ ਬਾਰੇ ਦਹਾਕਿਆਂ ਦੀ ਨਿਊਰੋਸਾਇੰਸ ਰਿਸਰਚ ਅਤੇ ਪੈਨ ਐਂਡ ਟੈਲਰ ਅਤੇ ਅਪੋਲੋ ਰੌਬਿਨਸ ਵਰਗੇ ਕਲਾਕਾਰਾਂ ਦੀਆਂ ਸੂਝਾਂ ਤੋਂ ਪ੍ਰੇਰਿਤ ਹੈ। ਉਹ ਕਲਾਕਾਰ ਜਿਨ੍ਹਾਂ ਦੇ ਕੰਮ ਦਾ ਅਧਿਐਨ ਮਨੋਵਿਗਿਆਨੀ ਮਨੁੱਖੀ ਚੇਤਨਾ ਮਤਲਬ ਅਵੇਅਰਨੈਸ ਦੀਆਂ ਹੱਦਾਂ ਨੂੰ ਭਰੋਸੇਯੋਗ ਤਰੀਕੇ ਨਾਲ ਸਮਝਣ ਲਈ ਕਰਦੇ ਹਨ। ਮੁੱਖ ਦੀ ਗੱਲ ਇਹ ਹੈ, ਧਿਆਨ ਸਾਨੂੰ ਦੁਨੀਆ ਨਹੀਂ ਦਿਖਾਉਂਦਾ, ਉਹ ਸਾਨੂੰ ਸਿਰਫ ਉਹੀ ਦਿਖਾਉਂਦਾ ਹੈ ਜੋ ਅਸੀਂ ਵੇਖਣ ਲਈ ਤਿਆਰ ਹੁੰਦੇ ਹਾਂ। ਧਿਆਨ ਰੱਖੋ, ਕਈ ਵਾਰ ਸੱਚ ਉਹ ਹੁੰਦਾ ਜੋ ਨਜ਼ਰਾਂ ਤੋਂ ਬਾਹਰ ਰਹਿ ਜਾਂਦਾ ਹੈ। ਮੈਂ ਹਾਂ ਤੁਹਾਡਾ ਆਪਣਾ ਰਿਸ਼ਪਾਲ ਸੋਹਤਾ। ਅਗਲੀ ਵਾਰੀ ਫਿਰ ਮਿਲਾਂਗੇ ਇੱਕ ਨਵੀਂ ਐਪੀਸੋਡ ਨਾਲ, ਇੱਕ ਨਵੇਂ ਵਿਚਾਰ ਨਾਲ।